स्वागत करते हैं जी एक बार फिर आप सब का ब्रेक तो बाद। अज असी अपने स्पिरिचुअलिटी सैगमेंट में गलबात कर जा रहे एक बहुत ही इंपॉर्टेंट टॉपिक से जी कि अटल सच्चाई है कि हर किसी की मौत होनी है और हर एक धर्म के अनुसार पुरानी जड़िया लास्ट राइट्स होंदिया ने वो कीतिया जांदिया ने अते हर एक धर्म जो है अपने अपने हिसाब नाल दसदा है कि तुहानू किहड़े कर्म करने चाहिए ने की कुछ तुहानू करना चाहिए जो कोई व्यक्ति मर जाता है। आओ उसी संबंध में सिख धर्म खास तौर उत्ते गुरुद्वारों के अजकल जो कोई मौत हो जाए तो उस तो बाद असी जाके जो कुछ करते हैं कि वह मनमत है कि वह गुरु की मत अनुसार असी कर रहे हैं किहड़ियां खामियां अज नज़र आ रही ने गुरुद्वारों के जिदे कि अज सानू आके भाई साहब भाई जगदीश सिंह जी जिहड़े कि गुरुद्वारा साहिब सिंह सभा सरी विच मुख सभादार हन वो अज सांझ पाण के दसणगे किहड़ियां चीज़ां इन्हां नू नज़र आ रही ने गुरुद्वारों में जो कुछ असी गलत करते हैं तो जिन्हां नू ठीक करन दी लोड़ है। जी हां जी भाई साहब वाहिगुरु जी का खालसा वाहिगुरु जी की फतेह। जी अज दा जिहड़ा टॉपिक है जी बड़ा सीरीयस टॉपिक है क्योंकि बहुत कुछ है वैसे मालिक की कृपा ना सबना मरना आया जी विछोड़ा सबना पुछो जाए सियाणिया आगे मिल मौत हर एक दी होनी जी चाहे वह अमीर है चाहे गरीब है चाहे वह कोई भी है उसने एक दिन इस संसार तो जाना जी क्योंकि जो दिन आवे सो दिन जाही करना कूच रहन थिरना ही संग चलता है हम भी चलना दूर गमन सिर उपर मरना जी क्यों साथी चले गए ठीक असी भी एक दिन चले जाना और मौत एक सच है जी दुनिया में सब कुछ झूठ है सच है तो मौत इन्हें कदों आना कित्थे आना किवें आना ये बारे कोई नहीं दस सकिया और सतगुरु को पुछिए तो कहते क्या जाना किव मरेंगे कैसा मरना हो कोई नहीं जानता कदों कित्थे और किवें मौत हो जानी पर मौत एक सच अटल सच्चाई है। मैं बेनती करा ना मौत समय तो पहला आउंदी ना मौत समय तो बाद आउंदी है जी। ना एक सवास वध लिया जा सकता ते ना सवास घट लिया जा सकता। मौत दा समा उस वाहिगुरु परमेश्वर अकाल पुरख वालों नियत कीता जिहड़े शब्द असी व्याहां शादियां ते लाउने आ ना वैसे उह शब्द आत्मा ते परमात्मा दे मिलाप दे ने साहा अटल गणिया पूरन संजोगो राम परमात्मा ने पूरा टाइम लिख के सानू इत्थे भेजिया क्योंकि मौत जन्म तां ही हुंदा पहलों मौत लिखा के आता पहला मौत लिखी जाती है फिर मनुख का जन्म होता क्योंकि अनक जतन कर काल संताए मरण लिखाए मंडल में आए मौत लिखा के फिर संसार तो आता तो चलो मालिक की कृपा दे नाल हर एक प्राणी ने इस संसार तो जाना वैसे इस बहुता महसूस करने वाली भी गल नहीं क्योंकि सानू पता मौत आनी आनी है पर मौत तो बाद साढ़े फर्ज की ने असी की करना क्योंकि इस गल का सानू बहुता पता नहीं है असी जदों किसी प्राणी की मौत हो जाती है ना तो सच जाने मैं खिमा करना मैं अगे भी यह बेनती करदा साढ़े पास कभी कोई प्राणी नहीं आया भी साढ़े परिवार में मौत हो गई है तो असी करना की है असी की करते हैं असी पुछना शुरू कर देने सियाणियां नूं भाई साडा प्राणी की मौत हो गई हुण की करिए वो अपने मुताबिक जो कुछ हैगा वो मुताबिक क्रियाकर्म करना वो मुताबिक सानू दस देंदे ने पर सतगुरु ने साडे मर्यादा दे विच हर एक चीज़ लिखी है कि मरन तो बाद प्राणी नू की करना चाहिए तो प्राणी दे वास्ते की होना चाहिए कि ठीक है जिस घर विच मौत हो जाए सब तो पहला तो गुरम प्यारो असी वो जिहड़े पुराने रवाज आ बिल्कुल खत्म करने इत्थे ते आ बंदे की मौत होंदी है तो बॉडी मोर्चरी चल जाती है उस तो बाद प्राणी आते हैं गुरुद्वारा साहब विखे सहज पाठ आरंभ कराते हैं उस तो बाद करते हैं एक जाके फ्यूनल होम के उत्थे जाके उन्होंने अरेंज किया जाता कि फ्यूनल का समा नियत किया जाता फ्यूनल तो बाद असी फिर सारा जिहड़ा असी उत्थे जाने उत्थे जाके सारा क्रियाकर्म करते हैं लेकिन करना की है साडा फर्ज की बनता पहली तो गल है कि जो प्राणी गुरमु प्यारे इस संसार तो चले जाता तो उस तो बाद सब तो पहला साडा फर्ज यह है कि असी उस वाहिगुरु परमेश्वर अकाल पुरख के हुक्म रेंद्द होने मानद हो असी वध तो वध सिमरन करिए वध तो वध नाम संबंधगी बाणी के नाल जुड़िए तो साडा फर्ज यह बनता वैसे अज तो गुरमु प्यारो रवाज हर एक कर्म का जिहड़ा ना वो गुरुद्वारे च ही हो गया जे विआह करना तो वह भी गुरुद्वारे जे गुरमु प्यारे को मर्ग हो गई तो वह भी गुरुद्वारा साहब कोई गल नहीं महाराज की कृपा ना बड़े वड्डे वड्डे गुरुद्वारे बने ने पर गुरुद्वार कुछ सिद्धांत भी है हुण जिहड़ी बाणी का जाप करना वैसे तो यह सिद्धांत है कि जिस प्राणी की मौत हो जाए ना होना तो यह चाहिए कि उहदे घर विच जिहड़ा पाठ है ना उहदे घर विच होवे घर विच होण दा मतलब जिहड़ा पाठ बाणी का पढ़िया जाता वह परिवार वास्ते हुंदा जे परिवार मगरों सुने तो बाणी के उन्होंने कुछ त्रास मिले उन्होंने हौसला मिले तो वह शब्द नाल जुड़ के इस भाणे नूं मन्न सकन पर गुरद्वारा साहब दे विच पाठ करन दा ते चलो ये कोई नहीं है साडी मर्यादा असीं पाठ करदे आ पर जे पाठ करन वेले गुरमु प्यारे कोई परिवार का मैंबर किसी ने आण के सुनिया ही नहीं कोई बैठा ही नहीं हाजरी भरी नहीं आ
ਤੇ ਉਹਦੇ ਵਿੱਚ ਸਾਨੂੰ ਫਿਰ ਉਹਦੇ ਬਾਰੇ ਕੀ ਪ੍ਰਾਪਤ ਹੋਏਗਾ। ਹੁਣ ਚਲੋ ਇਹਨਾਂ ਗੱਲਾਂ ਨੂੰ ਤੇ ਅਸੀਂ ਮੈਂ ਵੈਸੇ ਬੇਨਤੀ ਕਰਾਂਗਾ ਕਿ ਜਿਹੜਾ ਪਾਠ ਹੈ ਨਾ ਉਹ ਹਰ ਇੱਕ ਪ੍ਰਾਣੀ ਨੂੰ ਜਿਹਦੇ ਨਿਵੇਤ ਰੱਖਿਆ ਗਿਆ ਉਸ ਪ੍ਰਾਣੀ ਦੇ ਪਰਿਵਾਰ ਨੂੰ ਬਹਿ ਕੇ ਘਰ ਗੁਰਦੁਆਰੇ ਵਿੱਚ ਆਣ ਕੇ ਸੁਣਨਾ ਚਾਹੀਦਾ। ਉਸ ਤੋਂ ਬਾਅਦ ਉਹਨਾਂ 'ਤੇ ਅਮਲ ਕਰਕੇ ਜਿਹੜਾ ਭਾਣਾ ਸਤਿਗੁਰ ਨੇ ਵਰਤਾਇਆ ਉਸ ਨੂੰ ਸਾਨੂੰ ਮੰਨਣਾ ਚਾਹੀਦਾ। ਪਰ ਹੁੰਦਾ ਕੀ ਆ ਗੁਰਮ ਪਿਆਰਿਓ, ਅਸੀਂ ਚਲੋ ਇਹ ਸਾਰੇ ਕਿਰਿਆਕਰਮ ਕਰਦੇ ਹਾਂ ਪਰ ਇਹਦੇ ਵਿੱਚ ਕਈ ਚੀਜ਼ਾਂ ਐਸੀਆਂ ਜਿਹੜੀਆਂ ਸ਼ੁਰੂ ਤੋਂ ਚੱਲਦੀਆਂ ਆ ਰਹੀਆਂ ਨੇ ਜਿਹੜੀਆਂ ਬਿਲਕੁਲ ਮਨਮੱਤ ਨੇ, ਉਹਨਾਂ ਤੋਂ ਅਸੀਂ ਥੋੜ੍ਹਾ ਜਿਹਾ ਜਦਰ ਕਰੀਏ ਕਿ ਅਸੀਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਬਿਲਕੁਲ ਉਸੇ ਤਰ੍ਹਾਂ ਨਾਲ ਤੁਰੇ ਜਾਈਏ। ਜਿਵੇਂ ਕਿਹੜੀਆਂ ਚੀਜ਼ਾਂ ਨੇ ਮੁੱਖ ਤੌਰ 'ਤੇ ਜਿਹੜੀਆਂ ਤੁਸੀਂ ਦੇਖਦੇ ਹੋ ਗੁਰਦੁਆਰੇ ਸਾਹਿਬ ਵਿੱਚ, ਜਿਹੜਾ ਕਿ ਅਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੁਰਾਣੀਆਂ ਚੱਲਦੀਆਂ ਆ ਰਹੀਆਂ ਨੇ ਉਸਨੂੰ ਅਸੀਂ ਅੱਜ ਵੀ ਫੋਲੋ ਕਰ ਰਹੇ ਹਾਂ? ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਕਹਿੰਦੇ ਜਦੋਂ ਪੁਰਾਣੀ ਦੀ ਮੌਤ ਹੋ ਜਾਂਦੀ, ਸਾਡਾ ਸਭ ਤੋਂ ਪਹਿਲਾਂ ਸਿਧਾਂਤ ਇਹ ਆ, ਚਾਹੇ ਉਹ ਇੱਕ ਦਿਨ ਦਾ ਵੀ ਬੱਚਾ ਹੋਵੇ, ਜੇ ਉਸਨੇ ਜਨਮ ਲੈ ਲਿਆ, ਜਨਮ ਲੈ ਤੋਂ ਉਮਰ ਦਾ ਕੋਈ ਤਕਾਜ਼ਾ ਨਹੀਂ, ਜਿਸ ਉਮਰ ਤੱਕ ਵੀ ਸਰੀਰ ਜਿਹੜਾ ਕਿਸੇ ਨੇ ਛੱਡਿਆ ਉਹਦਾ ਸਾਡਾ ਪਹਿਲਾ ਸਿਧਾਂਤ ਆ ਕਿ ਉਸਦਾ ਅਸੀਂ ਅਗਨੀ ਸੰਸਕਾਰ ਕਰਨਾ। ਠੀਕ ਹੈ, ਅਗਨੀ ਸੰਸਕਾਰ ਕਰਨ ਤੋਂ ਬਾਅਦ ਸਾਡੇ ਫਿਰ ਬਾਕੀ ਦੇ ਕਿਰਿਆਕਰਮ ਇਹ ਹੁੰਦੇ ਆ ਕਿ ਅਸੀਂ ਉਹਦੇ ਨਵੇਤ ਜਿਹੜਾ ਸਹਿਜ ਪਾਠ ਰੱਖਿਆ ਉਹਦੇ ਭੋਗ ਪੈਣੇ ਨੇ, ਕੀਰਤਨ ਹੋਣਾ, ਸਾਰਾ ਕੁਛ ਆਪੋ ਆਪਣੇ ਸਮਿਆਂ ਦੇ ਮੁਤਾਬਕ ਸਾਰਿਆਂ ਦਾ ਆਪਣਾ ਆਪਣਾ ਸਿਧਾਂਤ ਹੈ। ਅਸੀਂ ਅਫਰੀਕਾ ਦੇ ਵਿੱਚ ਰਹਿੰਦੇ ਸੀ ਅਤੇ ਅਫਰੀਕਾ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਜਦੋਂ ਕਿਸੇ ਦੀ ਪ੍ਰਾਣੀ ਦੀ ਮੌਤ ਹੋ ਜਾਂਦੀ ਸੀ ਅਤੇ ਮੌਤ ਤੋਂ ਬਾਅਦ ਉਹਦਾ ਫਿਊਨਲ ਹੁੰਦਾ, ਫਿਊਨਲ ਤੋਂ ਬਾਅਦ ਸਾਰੀ ਸੰਗਤ ਜਿਹੜੀ ਸੀ ਗੁਰਦੁਆਰਾ ਸਾਹਿਬ ਆਉਂਦੀ, ਗੁਰਦੁਆਰਾ ਸਾਹਿਬ ਆ ਕੇ ਅਤੇ ਸਹਿਜ ਪਾਠ ਜਿਹੜਾ ਸੀ ਆਰੰਭ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਜਿਹੜੇ ਸਰੂਪ ਸੀ ਹਰ ਇੱਕ ਦੇ ਘਰ ਵਿੱਚ ਜਾਂਦੇ ਸੀ ਅਤੇ ਉੱਥੇ ਪਾਠ ਹੁੰਦਾ ਸੀ। ਉਸ ਤੋਂ ਬਾਅਦ ਪਾਠ ਦੀ ਸਮਾਪਤੀ ਜਿਹੜੀ ਸੀ ਉਹ ਗੁਰਦੁਆਰਾ ਸਾਹਿਬ ਵਿਖੇ ਹੁੰਦੀ ਅਤੇ ਉੱਥੇ ਉਹਨਾਂ ਦਾ ਲੰਗਰ ਵਗੈਰਾ ਕਰਕੇ ਅਤੇ ਜਿਹੜੇ ਭੋਗ ਸੀ ਉਹ ਬਾਅਦ ਵਿੱਚ ਪਾਏ ਜਾਂਦੇ ਸੀ। ਇੱਥੋਂ ਦਾ ਰਿਵਾਜ਼ ਕੁਛ ਹੋਰ ਹੈ। ਇੱਥੇ ਪ੍ਰਾਣੀ ਦੀ ਜਦੋਂ ਮੌਤ ਹੁੰਦੀ ਹੈ ਅਤੇ ਇੱਥੇ ਪ੍ਰਾਣੀ ਦੀ ਮੌਤ ਹੋਣ ਤੋਂ ਬਾਅਦ ਉਸੇ ਦਿਨ ਹੀ ਇਹ ਇੰਤਜ਼ਾਮ ਕੀਤਾ ਜਾਂਦਾ ਕਿ ਸਭ ਤੋਂ ਪਹਿਲਾਂ ਸਹਿਜ ਪਾਠ ਜਿਹੜੇ ਨੇ ਆਰੰਭ ਕੀਤੇ ਜਾਂਦੇ ਨੇ, ਫਿਊਨਲ ਦਾ ਅਰੇਂਜ ਕੀਤਾ ਜਾਂਦਾ। ਠੀਕ ਹੈ, ਇੱਥੇ ਸਮੇਂ ਦੀ ਥੋੜ੍ਹੀ ਜਿਹੀ ਸਾਨੂੰ ਮੁਸ਼ਕਿਲ ਹੈ ਕਿ ਸਮਾਂ ਬਹੁਤ ਸਾਰਿਆਂ ਕੋਲ ਘੱਟ ਹੈ ਅਤੇ ਹਮੇਸ਼ਾ ਜਿਹੜੇ ਪ੍ਰਾਣੀ ਦਾ ਫਿਊਨਲ ਆ ਇੱਥੇ ਜਾਂ ਸ਼ਨਿਚਰਵਾਰ ਹੁੰਦਾ ਅਤੇ ਜਾਂ ਐਤਵਾਰ ਹੁੰਦਾ। ਪਰ ਇੱਥੇ ਇੱਕ ਦੁਖਾਨ ਦੀ ਗੱਲ ਇਹ ਆ ਕਿ ਪ੍ਰਾਣੀ ਦੀ ਮੌਤ ਸੋਮਵਾਰ ਹੋ ਜਾਵੇ, ਪ੍ਰਾਣੀ ਦੀ ਮੌਤ ਮੰਗਲਵਾਰ ਹੋ ਜਾਵੇ, ਪ੍ਰਾਣੀ ਦੀ ਮੌਤ ਬੁੱਧਵਾਰ ਹੋ ਜਾਵੇ, ਅਸੀਂ ਉਸੇ ਵਕਤ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਹਾਂ ਅਤੇ ਗੁਰਦੁਆਰਾ ਸਾਹਿਬ ਵਿਖੇ ਆ ਕੇ ਕਹਿੰਦੇ ਵੀ ਤੁਸੀਂ ਆਪਣਾ ਪਾਠ ਜਿਹੜਾ ਇਸ ਨੂੰ ਆਰੰਭ ਕਰ ਦਿਓ। ਅਸੀਂ ਹੁਣ ਪਾਠ ਆਰੰਭ ਕਰਨ ਵਾਲੇ ਵੀ ਕਈ ਵਾਰ ਸੋਚਦੇ ਹਾਂ ਵੀ ਇਹਨਾਂ ਦੇ ਘਰ 'ਤੇ ਦੁੱਖ ਵਾ, ਪ੍ਰਾਣੀ ਦੀ ਮੌਤ ਹੋਈ ਹੈ, ਜੇ ਹੁਣ ਉਸ ਨੂੰ ਅਸੀਂ ਨਾ ਕਰਦੇ ਹਾਂ ਵੀ ਭਾਈ ਵੇਖੋ ਗਦੱਸੀ ਦਾ ਹੈਗਾ ਵੀ ਸਮਾਂ ਬਹੁਤ ਥੋੜ੍ਹਾ, ਪਰ ਰਾਤ ਦਿਨ ਲਾ ਕੇ ਪਾਠ ਜਿਹੜਾ ਚਲੋ 48 ਘੰਟਾ 'ਚ ਖੰਡ ਪਾਠ ਹੁੰਦਾ ਅਤੇ ਅਸੀਂ ਰਾਤ ਦਿਨ ਪਾਠੀ ਲਾ ਕੇ ਉਸ ਪਾਠ ਨੂੰ ਸੰਪੂਰਨ ਕਰਦੇ ਹਾਂ, ਪਰ ਔਖਾ ਬਹੁਤ ਹੈ ਕਿਉਂਕਿ ਬਾਣੀ ਪੜ੍ਹਨੀ ਕੋਈ ਸੌਖੀ ਨਹੀਂ ਗੀ, ਬਾਣੀ ਪੜ੍ਹਨੀ ਬਹੁਤ ਔਖੀ ਹੈ, ਸਮਾਂ ਬਹੁਤ ਲੱਗਦਾ। ਪਰ ਜਦੋਂ ਇਸੇ ਜੇ ਐਸੋ ਜੇ ਥੋੜ੍ਹੇ ਜਿਹੇ ਸਮੇਂ ਵਿੱਚ ਸਾਰੀਆਂ ਗੱਲਾਂ, ਫਿਰ ਉਸ ਤੋਂ ਬਾਅਦ ਅਸੀਂ ਫਿਊਨਲ ਦਾ ਕਰਕੇ ਕੰਮ ਅਤੇ ਉਸ ਤੋਂ ਬਾਅਦ ਅਸੀਂ ਗੁਰਮੁਖ ਪਿਆਰੋ ਗੁਰਦੁਆਰਾ ਸਾਹਿਬ ਆਣ ਕੇ ਉਹਦਾ ਭੋਗ ਪਾਉਂਦੇ ਹਾਂ। ਪਰ ਉੱਥੇ ਵੀ ਕੁਛ ਰਿਵਾਜ਼ ਐਸੇ ਨੇ ਜਿਵੇਂ ਅਸੀਂ ਹੁਣ ਗੁਰਦੁਆਰੇ, ਪਹਿਲੇ ਰਿਵਾਜ਼ ਸੀ ਜਿੰਨਾ ਜਦੋਂ ਅਸੀਂ ਕੋਈ ਬਿਸਤਰੇ ਚੜ੍ਹਾਉਣੇ, ਬਰਤਨ ਦੇਣੇ ਜਾਂ ਕੱਪੜੇ ਦੇਣੇ ਜਾਂ ਗੁਰਮੁਖ ਪਿਆਰੋ ਰੁਮਾਲੇ ਵਗੈਰਾ ਹੋਰ ਕਈ ਜੁੱਤੀ ਵਗੈਰਾ ਜੋੜਾ ਸਾਰੇ ਦਿੰਦੇ ਜੀ। ਹੁਣ ਅੱਜ ਕੱਲ੍ਹ ਇਹ ਬੇਨਤੀ ਕਰੀ ਦੀ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ ਕਿਉਂਕਿ ਕਿਤੇ ਵੀ ਬਿਸਤਰੇ ਵਗੈਰਾ ਕੰਮ ਨਹੀਂ ਆਉਂਦੇ, ਕਿਤੇ ਵੀ ਕੋਈ ਬਸਤਰ ਕੰਮ ਨਹੀਂ ਆਉਂਦਾ, ਕਿਤੇ ਬਰਤਨ ਕੰਮ ਨਹੀਂ। ਜੇ ਤੁਸੀਂ ਬਰਤਨ ਚੜ੍ਹਾਉਣੇ ਆ, ਜੇ ਉਹਨਾਂ ਦੇ ਨਵੇਂ 'ਤੇ ਕੋਈ ਬਰਤਨ ਦੀ ਸੇਵਾ ਕਰਨੀ ਆ, ਤਾਂ ਮੈਂ ਵੈਸੇ ਫਿਊਨਲ ਹੋਮ 'ਚ ਵੀ ਇਹ ਬੇਨਤੀ ਕਰਿਆ ਕਰਦਾ ਵੀ ਵੇਖੋ ਕੋਈ ਗੜਵੀ ਚੁੱਕੀ ਲਿਆਉਂਦਾ, ਕੋਈ ਪਤੀਲੀ ਚੁੱਕੀ ਲਿਆਉਂਦਾ, ਕੋਈ ਗੋਲ ਥਾਲੀ ਲਈ ਆਉਂਦਾ, ਕੋਈ ਨਿੱਕੀ ਜਿਹੀ ਕੌਲੀ ਲਈ ਆਉਂਦਾ। ਮੈਂ ਨਾ ਵੀ ਚਲੋ ਜੇ ਤੁਸੀਂ ਉਹਨਾਂ ਦੇ ਨਵੇਂ 'ਤੇ ਕੋਈ ਸੇਵਾ ਕਰਨੀ ਆ ਅਤੇ ਜਿਹੋ ਜਿਹੇ ਗੁਰਦੁਆਰਾ ਸਾਹਿਬ ਦੇ ਵਿੱਚ ਥਾਲ ਪਏ ਨੇ ਉਹੋ ਜਿਹੇ 2 ਥਾਲ ਲੈਓ, 5 ਲੈਓ, 10 ਲੈਓ, ਚਮਚੇ ਲੈਓ, ਤੁਸੀਂ ਗਲਾਸ ਲੈਓ, ਜਿਹੜੇ ਕਿ ਵਰਤੋਂ ਵਿੱਚ ਆਉਣ ਅਤੇ ਜਿਹੜੀਆਂ ਚੀਜ਼ਾਂ ਵਰਤੋਂ ਵਿੱਚ ਆਉਣ ਵਾਲੀਆਂ ਨਹੀਂ ਉਹਨਾਂ ਨੂੰ ਤੁਸੀਂ ਐਵੇਂ ਲਿਆ ਲਿਆ ਕਿ ਤੇ ਗੁਰਦੁਆਰਾ ਸਾਹਿਬ ਕਿ ਤੁਸੀਂ ਰੱਖੀ ਜਾਂਦੇ ਜੇ, ਉਹਨਾਂ ਦਾ ਕੋਈ ਲਾਭ ਨਹੀਂ ਹੈਗਾ। ਖਿਮਾ ਕਰਨਾ, ਅੱਜ ਤੁਸੀਂ ਵੇਖੋ ਗੁਰਦੁਆਰਿਆਂ ਦੇ ਵਿੱਚ ਹਰ ਇੱਕ ਪ੍ਰਾਣੀ ਦੀ ਮੌਤ ਹੁੰਦੀ ਆ ਅਤੇ ਸਭ ਤੋਂ ਪਹਿਲਾਂ ਬਿਸਤਰਾ ਖਰੀਦਿਆ ਜਾਂਦਾ, ਉਹਦੇ ਵਾਸਤੇ ਬਲੈਂਕਟ ਖਰੀਦਿਆ ਜਾਂਦਾ, ਉਸ ਤੋਂ ਬਾਅਦ ਜੋ ਕੁਛ ਇੱਥੇ ਬਣਿਆ ਉਹ ਖਰੀਦ ਕੇ ਉਹ ਗੁਰਦੁਆਰਾ ਸਾਹਿਬ। ਹੁਣ ਗੁਰਦੁਆਰਿਆਂ ਦੇ ਵਿੱਚ ਸਟੋਰ ਭਰੇ ਪਏ ਨੇ ਜਿਹਨਾਂ ਚੀਜ਼ਾਂ ਦਾ ਕੋਈ ਕੰਮ ਨਹੀਂ ਹੈਗਾ। ਉਸ ਤੋਂ ਬਾਅਦ ਗੁਰਮੁਖ ਪਿਆਰੋ ਸੂਟ ਜਿਹੜਾ ਉਹ ਜ਼ਰੂਰੀ ਦੇਣਾ ਅਤੇ ਸੂਟ ਬਾਰੇ ਕਦੀ ਕਿਸੇ ਨੇ ਨਹੀਂ ਸੋਚਿਆ ਵੀ ਜਿਹੜਾ ਸੂਟ ਅਸੀਂ ਦੇਣ ਲੱਗੇ ਹਾਂ ਵੀ ਜਿਹੜਾ ਸੂਟ ਦੇਣ ਵਾਲਾ ਵਾ ਕਿ ਨਹੀਂ ਦੇਣ ਵਾਲਾ, ਕਿ ਉਹ ਪਾਉਣਾ ਵੀ ਹੈ ਕਿ ਕਿਸੇ ਨੇ ਕਿ ਨਹੀਂ ਪਾਉਣਾ। ਖਿਮਾ ਕਰਨਾ, ਸਾਡੇ ਸੂਟਾਂ ਨੂੰ ਲੱਗਦਾ 6-6 ਮੀਟਰ ਕੱਪੜਾ, ਉੱਥੇ ਹੁੰਦਾ 4 ਮੀਟਰ ਕੱਪੜਾ, ਅਤੇ ਕਈ ਵਾਰ ਉਹੋ ਜਿਹਾ ਕੱਪੜਾ ਹੁੰਦਾ ਸਿੰਥੈਟਿਕ ਕੱਪੜਾ ਵਾ ਉਹ ਕੋਈ ਨਹੀਂ ਪਾਉਂਦਾ, ਲੇਕਿਨ ਉੱਥੇ ਆ ਜਾਂਦੇ ਅਸੀਂ ਉਹਨਾਂ ਉਹਨਾਂ ਬਸਤਰਾਂ ਨੂੰ ਕੀ ਕਰਨਾ, ਉਹ ਬਸਤਰ ਅਤੇ ਢੇਰਾਂ ਦੇ ਢੇਰ ਸਾਡੇ ਗੁਰਦੁਆਰਿਆਂ ਦੇ ਵਿੱਚ ਪਏ ਹੋਏ ਨੇ, ਉਹ ਫਿਰ ਕਈ ਵਾਰ ਅਸੀਂ ਬਾਹਰ ਰੱਖਦੇ ਹਾਂ ਵੀ ਸੰਗਤਾਂ ਨੂੰ ਵੀ ਲੈ ਜਾਓ, ਅਤੇ ਜੇ ਕਿਸੇ ਨੂੰ ਪੁੱਛੀਦਾ ਵੀ ਆਹ ਬਸਤਰ ਆਏ ਆ, ਪਹਿਲਾਂ ਪੁੱਛਦੇ ਜੀ ਕਿੱਥੋਂ ਆਏ ਆ, ਅਤੇ ਅਸੀਂ ਇਹੋ ਕਹਿੰਦੇ ਵੇਖੋ ਜੀ ਆ ਪੁਰਾਣੀ ਮਰਗ ਹੋ ਗਈ ਅਤੇ ਉਹਨਾਂ ਦੇ ਨਵੇਂ 'ਤੇ ਸੂਟ ਆਏ ਆ, ਉਹ ਕਹਿਣ ਲੱਗੇ ਜੀ ਅਸੀਂ ਨਹੀਂ ਖੜਨੇ, ਵੀ ਜੇ ਤੁਸੀਂ ਨਹੀਂ ਖੜਨੇ ਤਾਂ ਦੱਸੋ ਗ੍ਰੰਥੀਆਂ ਨੇ ਪਾਉਣੇ ਆ, ਵੀ ਇਹ ਗ੍ਰੰਥੀਆਂ ਵਾਸਤੇ ਤੁਸੀਂ ਰੱਖੇ ਆ, ਵੀ ਜਿਹੜੀ ਗੱਲ ਹੋ ਗਈ
ਆਪ ਪਾਏ ਨਹੀਂ ਆ, ਜਿਹੜੇ ਲਿਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਵੀ ਆਹ ਲਓ ਜੀ ਅਸੀਂ ਗੁਰੂ ਦੀ ਪੀਰ ਨਾਲ ਦਾ ਸਭ ਤੋਂ ਸਸਤੀ ਅਤੇ ਸਸਤੀ ਚੀਜ਼ ਅਸੀਂ ਯਤਨ ਕਰਦੇ ਹਾਂ ਗੁਰਦੁਆਰਾ ਸਾਹਿਬ ਵਿਖੇ ਚੜ੍ਹਾਉਣ ਵਾਲੀ। ਦੇਖੋ ਹੁਣ ਮੈਂ ਖਿਮਾ ਕਰਨਾ, ਹੁਣ ਸਭ ਤੋਂ ਸਸਤੀ ਮਠਿਆਈ ਵੇਹਨੇ ਆ ਉਹ ਲਿਆ ਕੇ, ਮੈਂ ਤਾਂ ਕਈ ਵਾਰ ਬੇਨਤੀ ਕਰਦਾ ਗੁਰਮੁਖ ਕੋਈ ਮਾਂਹ ਚੜ੍ਹਾਈ ਜਾਂਦਾ, ਕੋਈ ਦਾਲਾਂ ਚੜ੍ਹਾਈ ਦਾ, ਮੈਂ ਕਿਹਾ ਕਦੀ ਕਰੇਲਿਆਂ ਦਾ ਬਕਸਾ ਤਾਂ ਕਿਸੇ ਨੇ ਲਿਆ ਕੇ ਦਿੱਤਾ ਵੀ ਚਾਰ ਕਰੇਲਿਆਂ ਦੇ ਬਕਸੇ ਬਣ ਜਾਣ ਅਤੇ ਲੰਗਰਾਂ ਛਕਣ, ਕਿਉਂਕਿ ਜਿਹੜੀ ਸਸਤੀ ਤੋਂ ਸਸਤੀ ਚੀਜ਼ ਉਹ ਮਾਂਹ ਕੀ ਕਰਨੇ, ਮਾਂਹ ਤਾਂ ਸੁੱਟਣੇ ਪੈਂਦੇ ਸਾਰਿਆਂ ਨੂੰ। ਤੋ ਮੈਂ ਗੱਲ ਕਰ ਰਿਹਾ ਸੀ ਮੌਤ ਬਾਰੇ ਵੀ ਅਸੀਂ ਹੁਣ ਉਹ ਕੂੜਵਾਦੀ ਸਿਸਟਮ ਸਾਡੇ ਕੋਲ, ਅਸੀਂ ਰੁਮਾਲੇ ਚੜ੍ਹਾਈ ਜਾਂਦੇ ਹਾਂ, ਬਿਸਤਰੇ ਚੜ੍ਹਾਈ ਜਾਂਦੇ ਹਾਂ, ਸੂਟ ਚੜ੍ਹਾਈ ਜਾਂਦੇ ਹਾਂ, ਬਰਤਨ ਰੱਖੀ ਜਾਂਦੇ ਹਾਂ, ਜੋੜੇ ਜੋੜੇ ਤਾਂ ਕਈ ਵਾਰ ਗੁਰਮੁਖ ਪਿਆਰੇ ਇਹ ਵੀ ਨਹੀਂ ਪੁਰਾਣੀ ਵੇਹਦਾ, ਉਹ ਲਿਆ ਕੇ ਗੁਰਮੁਖ ਪਿਆਰੇ ਗੁਰਮਾਂ ਦੀ ਹਜ਼ੂਰੀ ਵਿੱਚ ਰੱਖ ਦਿੰਦੇ ਆ ਜੋੜੇ ਵੀ ਆਹ ਲਓ ਜੀ ਬਾਪੂ ਦਾ ਜੋੜਾ। ਅਤੇ ਮੈਨੂੰ ਇੱਕ ਦਿਨ ਬੀਬੀ ਮਿਲੀ, ਕਹਿੰਦੀ ਵੀ ਮੈਂ ਆਹ ਸੂਟ ਲਿਆਈ ਵਿਗਿਆਨੀ ਜੀ, ਮੈਂ ਕਿਹਾ ਵੀ ਕੀ ਗੱਲ ਆ, ਕਹਿੰਦੀ ਗੱਲ ਤਾਂ ਬਾਬਾ ਜੀ ਕੁਝ ਨਹੀਂ, ਰਾਤੀ ਮੇਰੇ ਪਿਤਾ ਜੀ ਮਿਲੇ ਸੀ ਸੁਪਨੇ 'ਚ। ਮੈਂ ਕਿਹਾ ਸੁਪਨੇ 'ਚ ਮਿਲੇ ਸੀ? ਕਹਿੰਦੇ ਹਾਂ। ਮੈਂ ਕਿਹਾ ਕੀ ਮੰਗੇ? ਕਹਿੰਦੇ ਉਹਨੇ ਕੱਪੜੇ ਮੰਗੇ ਸੀ। ਮੈਂ ਕਿਹਾ ਵੀ ਇੰਝ ਗੱਲ ਹੋਣੀ ਆ, ਤੁਸੀਂ ਜੀਂਦੇ ਜੀ ਨਹੀਂ ਦਿੱਤੇ ਹੋਣੇ ਤਾਂ ਮਰੇ ਉਹ ਕੱਪੜੇ ਮੰਗਦੇ, ਉਹ ਲਿਆ ਕੇ ਤੁਸੀਂ ਸਾਨੂੰ ਦੇ ਦਿੱਤੇ। ਵੀ ਇਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਕਿਸੇ ਗਰੀਬ ਦੀ ਸੇਵਾ ਕਰੋ ਜਿਹੜਾ ਮਾਲਕ ਦੀ ਕਿਰਪਾ ਦੇ ਨਾਲ ਕੋਈ ਪਹਿਣ ਲੈ। ਹੋਰ ਵੀ ਬੜੀਆਂ ਐਸੀਆਂ ਚੀਜ਼ਾਂ, ਇੱਕ ਮੈਂ ਬੇਨਤੀ ਜ਼ਰੂਰ ਕਰਨੀ ਆ ਕਿ ਆਮ ਤੌਰ 'ਤੇ ਮੈਂ ਵੇਖਦਾ ਗੁਰਦੁਆਰਿਆਂ ਸਾਹਿਬ ਦੇ ਵਿੱਚ ਕਿ ਜਦੋਂ ਬਰਾਣੀ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਜਦੋਂ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਆ ਨਾ, ਤੇ ਦੋ ਚੀਜ਼ਾਂ ਆਮ ਤੌਰ ਤੇ ਕਰ ਰਹੇ ਨੇ। ਇੱਕ ਤਾਂ ਉਥੋਂ ਫੁੱਲ ਚੁੱਕ ਕੇ ਸਾਰੇ ਗੁਰਦੁਆਰੇ ਲੈ ਆਉਂਦੇ ਆ ਜਿਹੜੇ ਕਿ ਬਿਲਕੁਲ ਨਹੀਂ ਚਾਹੀਦੇ, ਦੂਸਰਾ ਕਿ ਹਰ ਇੱਕ ਪ੍ਰਾਣੀ ਦੀ ਫੋਟੋ ਯਤਨ ਕਰਦੇ ਆ ਕਿ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿੱਥੇ ਮੱਥਾ ਟੇਕਿਆ ਜਾਂਦਾ ਨਾ, ਗੁਰੂ ਗ੍ਰੰਥ ਸਾਹਿਬ ਦੀ ਸ਼ੋਭਾ ਨੂੰ ਉੱਥੇ ਰੱਖੀ ਜਾਵੇ। ਇਹਦੇ ਬਾਰੇ ਹੋਰ ਗੱਲਬਾਤ ਕਰਨੀ ਇਸ ਬ੍ਰੇਕ ਤੋਂ ਬਾਅਦ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਸਾਨੂੰ ਵਰਜਿਤ ਹੋਣਾ ਪਏਗਾ, ਨਹੀਂ ਕਰਨੀਆਂ, ਨਾਲੇ ਕੀ ਕਰਨ ਦੀ ਲੋੜ ਹੈ ਇਸ ਬਾਰੇ ਗੱਲਬਾਤ ਕਰਦੇ ਹਾਂ। ਸੋ ਛੋਟੀ ਜਿਹੀ ਬ੍ਰੇਕ ਜੀ, ਭਾਈ ਸਾਹਿਬ ਜੀ ਨੇ ਜਿਹੜੇ ਇਹ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਕਿਉਂਕਿ ਇਹ ਤਾਂ ਰੋਜ਼ ਐਸੀ ਚੀਜ਼ਾਂ ਨਾਲ ਡੀਲ ਕਰਦੇ ਨੇ ਅਤੇ ਰਾਈਟ ਫਰੋਮ ਦਾ ਹਾਰਸਸ ਮਾਊਥ ਜਦੋਂ ਇਹ ਗੱਲਬਾਤ ਆਉਂਦੀ ਹੈ ਤਾਂ ਸ਼ਾਇਦ ਸਾਨੂੰ ਸਮਝ ਆ ਜਾਏ ਕਿ ਜਿਹੜੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ ਨਹੀਂ ਕਰਨੀਆਂ ਚਾਹੀਦੀਆਂ। ਇਸ ਬ੍ਰੇਕ ਤੋਂ ਬਾਅਦ ਹੋਰ ਜਾਣਕਾਰੀ ਲੈਂਦੇ ਹਾਂ।